शीशा तोड़ के साडी चीज ही कढ लई ओदे शुक्र है बाबा जदों तुरिया ते उहना जान छड्डी फिर चिड़िया घर लै गया बाबे नूं बांदर सारे इकट्ठे होके पैरी पै गया मुर्शद मैं बड़ा राजी मैं उची करके जैबरा फिर जो बाबे नूं तेल छड़ता तां नहीं सुट ली बड़ा बाबे नूं सैर कराई जो उथों निकलन लगे बांदर हड़ताल कर दिती उहना कहा बाबा खुला फिर सानू कदी सजा दिती रिछ दे पिंजरे को लगे रिछ तरले पान लग पिया बाबा तवीज ते दे बड़ी देर दी कैद होई बाबा नहीं भुख लगी है मैं फिर बांदरां कोई चोके खवा छे अच्छा तबीयत कैसी हुण शुक्र है मुबारक होवे मैं जम पिया सियाने कहंदे जिहने लाहौर नहीं वेख्या ओह जमिया ही नहीं जिंदगी मौत दा पता कोई नहीं जिंदगी मौत दा की पता पुत्र मुंडा चंगा भला मेरा भतरिया है भतीजा मेरा काम तो चंगा भला नौ बलो आन के मुंह धोता पानी पीता है रोटी खादी रोटी खादी चंगा भला सुता है जाओ सवेरे पांच बजे उठे जी उठ पिया फिर सुनाने वाली केड़ी गल अहीं ते उम्मीद ला बैठे अच्छा जिंदगी दा की पता पुत्र अगले साल तू मरना के मैं जीना खरे मैं जीना के तू मरना शाबाश बाबा बड़ा चला के दोवे बारी आपी बारी लैण दे किसी दा सवाल ही ना लो बाबा मैं अन्ना गल सुन जिंदगी मौत दा पता कोई नहीं नसीहत वसीयत लेख चढ़ जायदाद दी खाल है मैनू नहीं चाहिदी बाबा की करण दे रहण दे वसीयत मैं केड़े गल्लां च लग गया मैं लस्सी लै के आना अपने बाबे लई मेरा बाबा अल्लाह खैर करे पापा जी मेरी गल सुनो अच्छा इतने इंज ना बहो कि इंज ना हो जाइए नहीं होंगे पापा जी गल सुनो पटवारी से बच गई है मत तुसी सारी वसीयत मेरे नाम लिखनी है तू अपने नाल हाल है ओ ते खाली लस्सी लैन गया ना मैं लस्सी दे विच मक्खन भी पा के लियानी आ एक मिनट च मैं आई एक मिनट च आई जा क्या लिखूं दादा जी वालेकुम सलाम ए वायरिंग करवाई पुत्त तुसी कदों आए हो मैं हुणे आया मलगूरी नहीं की पसंद नहीं रब नो ना इस कार जिन्ना तेरे नाल मैं प्यार करनी है ना कोई भी नहीं करता दादा जी हूं तो कह जो कहोगे मैं मनांगी
ਨਹੀਂ ਮੇਰਾ ਮਤਲਬ ਹੈ ਦਾਦਾ ਜੀ ਉਹ ਤੇ ਸਾਡਾ ਕੰਮ ਹੈ। ਕਾਮਾ ਕਾਹਦਾ ਰਿਹਾ? ਸਾਰੀ ਜਾਇਦਾਦ ਜੀ ਮੈਂ ਤੇਰੇ ਨਾਂ ਲਿਖ ਦਿਆਂ ਫਿਰ ਉਹ ਕਾਮਾ ਤੇ ਨਾ ਰਿਹਾ। ਜਾਇਦਾਦ ਮੇਰੇ ਨਾਂ ਵੀ ਲਾ ਦਿਓਗੇ? ਹਾਂ ਕਰੀ ਨਾ ਨਾ ਕਰੀ ਮੈਂ ਤੇਰੇ ਪਿਓ ਨਾਲ ਚੱਲ ਜਾ। ਲੱਸੀ ਦਾ ਗਲਾਸ ਮੈਂ ਕਹਿੰਦੀ ਤੂੰ ਛੱਡ ਦੇ ਲੱਸੀ ਦਾ ਗਲਾਸ। ਮੇਰਾ ਪਾਪਾ ਲੱਸੀ ਪੀਏਗਾ। ਮੇਰਾ ਪਾਪਾ ਲੱਸੀ ਪੀਏਗਾ। ਲੱਸੀ ਦਾ ਗਲਾਸ ਛੱਡ ਦੇ। ਮੈਂ ਤੇਰੇ ਡੇਲੇ ਮਾਰ ਕਰ ਦੇਣੇ ਨੇ। ਤੂੰ ਮੇਰੇ ਡੇਲੇ ਕੱਢ ਮੈਂ ਤੈਨੂੰ ਇੰਨੀਆਂ ਟੱਕਰਾਂ ਮਾਰਨੀ ਹੈ। ਮੈਂ ਕਹਿੰਦੀ ਛੱਡ ਲੱਸੀ ਦਾ ਗਲਾਸ। ਮੈਂ ਕਹਿੰਦੀ ਛੱਡ ਲੱਸੀ ਦਾ ਗਲਾਸ। ਛੱਡ ਮੇਰਾ ਪਾਪਾ ਲੱਸੀ ਦਾ ਗਲਾਸ। ਮੇਰਾ ਪਾਪਾ ਲੱਸੀ ਪੀਏਗਾ। ਤੇਰੇ ਪਾਪੇ ਨੂੰ ਗੋਲੀ ਵੱਜੇ। ਤੇਰੇ ਪਾਪੇ ਨੂੰ ਬੰਬ ਵੱਜੇ। ਤੇਰੇ ਪਾਪੇ ਨੂੰ ਕੀੜੇ ਪੈਣ। ਤੇਰੇ ਪਾਪੇ ਨੂੰ ਸੱਪ ਲੜੇ ਔਰ ਸੱਪ ਦੇ ਦੰਦ ਖੱਟੇ ਹੋ ਜਾਣ। ਤੇਰੇ ਪਾਪੇ ਨੂੰ ਗੋਲੀ ਵੱਜੇ। ਤੇਰੇ ਪਾਪੇ ਨੂੰ ਬੰਬ ਵੱਜੇ। ਉਹ ਮਰਿਆ ਦੀ ਆ ਜਾ ਕੇ ਮੈਂ ਚਾੜੀ ਲੱਸੀ ਰੱਖ ਲਾ। ਆਏ ਹਲੋ ਬਾਬਾ ਜੀ ਲੱਸੀ ਰੱਖ ਲਾ। ਇੰਨੀ ਨਾ ਮੁਰਾਦ ਚੱਕ ਵੱਢ ਕੇ ਸਾਰੇ ਕੰਮ ਕਰਾ ਲੈਂਦੀ ਮੇਰੇ ਕੋਲ। ਬਾਬਾ ਜੀ ਤੁਸੀਂ ਲੱਸੀ ਪੀਓ। ਬਾਬਾ ਨਾ ਲੱਸੀ ਪੀਵੀ ਇਹਨੇ ਵਿੱਚ ਸਾਬਣ ਘੋਲੇ। ਕਿਹੜਾ ਸਾਬਣ ਘੋਲਿਆ ਖਾਨ? ਮੇਰਾ ਸੋਹਣਾ ਬਾਬਾ ਇਹਨੇ ਪੀ ਲਾ। ਤੂੰ ਤੇ ਲੈ ਤੇ ਸਾਬਣ ਘੋਲਿਆ। ਚੱਲ ਪੀ ਲੈ ਅੰਦਰੋਂ ਤੇ ਸਾਫ ਹੋ ਬਾਹਰੋਂ ਦਫਾ ਕਰਾ। ਮੈਂ ਮਖੌਲ ਕਰਨ ਡਿਆ ਮੈਂ ਆਂਦਾ ਮੇਰੇ ਹੱਥੋਂ ਪੀਏ ਬਾਬ। ਮੇਰਾ ਬਾਬਾ ਮੈਂ ਸਦਕੇ ਮੈਂ ਮੂੰਹ ਚੁੰਮ ਲਵਾਂ। ਮੈਨੂੰ ਡਰ ਹੈ ਮੇਰਾ ਬਲੱਡ ਪ੍ਰੈਸ਼ਰ ਨਾ ਵੱਧ ਜਾਵੇ। ਮੈਨੂੰ ਤੇ ਬੋਲਣ ਜੋ ਕੋਈ ਨੀ ਛੱਡੀ। ਮੈਂ ਮਾਮਾ ਨੀ ਲੱਗਦਾ ਮੈਂ ਉਹਦਾ ਪਿਓ ਲੱਗਣਾ ਵਾ। ਤੇ ਮੈਂ ਮਾਂ ਲੱਗਣੀ ਉਹਦੀ। ਇਹਨੂੰ ਰਹਿਣ ਦੇਣਾ ਤੂੰ ਉਤਲਾ ਮੁੰਡਾ ਸਾਮ ਹਾਂ। ਅੱਲਾ ਤੇਰੀ ਜ਼ਿੰਦਗੀ ਕਰੇ ਬਾਬਾ ਤੇਰੇ ਤੇ ਕਿਉਂ ਕੋਠਾ ਟਿੱਕੇ ਮੇਰੇ ਤੇ ਡਿੱਗ ਪਵੇ। ਤੇਰੇ ਕਿਉਂ ਟਿੱਕ ਮੈਂ ਆਨਾ ਮੈਂ ਪੁੱਟ ਲਵਾਂ ਗੱਲ ਮੈਂ ਆਨਾ ਝਾੜਨਾ ਜਾਏ ਕਿਤੇ। ਬਾਬਾ ਨਿੱਕਾ ਮੁੰਡਾ ਚੁੱਕ ਕੇ ਮਾਰਨ ਲੱਗੀ ਹੋਈ। ਮੈਨੂੰ ਤੇ ਮਿਲਣੀ ਨੀ ਉਹਦਾ ਤੇ ਪਰਮਟ ਹੀ ਤੁਹਾਡਾ ਬਣਦਾ। ਤੂੰ ਬੋਤਲ ਲਾਇਆ ਹਰੇ ਰੰਗ ਦੀ ਨੀ ਹੁੰਦੀ ਕਾਲੀ ਜੀ? ਦਾਦਾ ਜੀ ਮੈਂ ਚੁੱਕ ਚੁੱਕ ਪਾਲੇ ਮੈਂ ਆਪਣੇ ਬੱਚਿਆਂ ਨੂੰ। 2.5 ਸਾਲ ਹੋ ਗਏ ਨੇ ਦੁਬਈ ਬੈਠਾ ਈ, ਨੌਕਰੀ ਕਰਨ ਲੱਗ ਕਰਾਚੀ ਬੈਠਾ ਈ, ਕਦੀ ਇਹਦਾ ਮੈਨੂੰ ਨੀ ਪਤਾ ਮੱਥੇ ਲੱਗ ਜਾਂਦਾ, ਕਦੀ ਬਹਿੰਦੇ ਨੀ ਮੇਰੇ ਕੋਲ। ਮੈਂ ਸਾਰੇ ਅੱਲਾ ਦੀ ਰਾਹ ਮੇਰੇ ਸਾਰੇ ਬੱਚੇ ਇੱਕ ਪਿਓ ਨੇ ਪਾਲ ਲਏ, ਸਾਰੇ ਬੱਚੇ ਰਲ ਕੇ ਇੱਕ ਪਿਓ ਨਹੀਂ ਸਾਂਭ ਸਕਦੇ। ਕੋਈ ਨੀ ਅੱਲਾ ਵਾਰਸੇ ਲੈਣੇ ਤੇ ਬੁੱਢਿਆ ਹੋਣਾ। ਅਸੀਂ ਤੇ ਆਪਣੇ ਮਾਂ ਪਿਓ ਦੀ ਬੜੀ ਕੀਮਤ ਕੀਤੀ, ਕਰਮਾਲੀ ਵੀ ਮਰ ਗਈ, ਰਾਹ ਜੀ ਛੱਡ ਗਈ। ਦਾਦਾ ਜੀ ਸਬਰ ਕਰੋ। ਅੱਲਾ ਵਾਰਸੇ, ਅੱਲਾ ਵਾਰਸੇ, ਏਡਾ ਮੈਂ ਅਜੇ ਮਰਿਆ ਨਹੀਂ। ਕੀ ਹੋ ਗਿਆ ਦਾਦਾ ਜੀ? ਤੂੰ ਆਪਣੇ ਆਸ਼ਿਕ ਕੋਲੋਂ ਮਾਫੀ ਮੰਗ, ਤੇਰੇ ਕੋਲੋਂ ਰਹਿਣ ਜੇ, ਉਹਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਇੱਕਦਮ ਨਾ ਕਹੀਂ, ਕਿਉਂ ਜਾਇ ਨਾ ਪਵੇ। ਕਿਉਂ? ਤੂੰ ਐਡੀ ਸੋਹਣੀ ਜਵਾਨ ਗੋਰੀ ਚਿੱਟੀ, ਉਹਦਾ ਡਰੀ ਬੱਕਰੀ ਵਰਗਾ ਮੂੰਹ, ਠੀਕ ਹੈ ਨਾ? ਆਹਿਸਤਾ ਆਹਿਸਤਾ ਨੂੰ ਡੋਜ਼ ਦੇਣੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਠੀਕ ਹੈ? ਵੱਡੀ ਗਾਂ ਰਹੀਆਂ ਅੱਖਾਂ ਨੇ ਤੇਰੀਆਂ, ਮਾਸ਼ਾਅੱਲਾ ਲੱਗਦਾ ਪੂਰਾ ਚੌਂਕ ਸਜਾਇਆ। ਦਾਦਾ ਜੀ
ਮੈਂ ਜਰਾ ਅੰਦਰ ਖਾਂਗਾ ਵਾ ਪੁੱਤਰ। ਹਾਏ ਹਾਏ ਕਈ ਜਵਾਨੀ ਮੂੜ ਨਾ ਆਉਂਦੀ ਭਾਵੇਂ ਲੱਖ ਖੁਰਾਕਾਂ ਖਾਈਏ, ਤੇਰਾ ਕੀ ਕੰਮ ਦੁਨੀਆਂ ਦੇ ਲੋਹਾਰਾ, ਚੱਲ ਸੰਨੀ ਥੋੜਾ ਵਾਈਏ। ਇਹ ਔਲਾਦ ਬੱਚੇ, ਇਹ ਦੁਨੀਆਂ ਦੇ ਹਰ ਬੰਦਾ ਇਕੱਲਾ ਆਇਆ, ਇਕੱਲੇ ਠੁਰ ਜਾਣਾ। ਇਹ ਸਿਦਰ ਵਾਕਫ ਨੇ ਸਾਰੇ, ਸਾਰੇ ਵਾਕਫ ਨੇ, ਕੋਈ ਰਿਸ਼ਤਾ ਰੁਸ਼ਤਾ ਨਹੀਂ, ਵਾਕਫ ਨੇ ਸਾਰੇ। ਗੁਰਾ ਮਿਲਦੀ ਛਿਲ ਕੇ ਖਾ। ਹਾਏ ਹਾਏ, ਇਹ ਬਾਬਾ ਮੈਨੂੰ ਕਿਹੜੇ ਪਾਸੇ ਲਾ ਗਿਆ। ਚਲੋ ਕੋਈ ਗੱਲ ਨਹੀਂ, ਸਾਰੀ ਜਾਇਦਾਦ ਤੇ ਮੇਰੇ ਨਾਮੇ ਹੋ ਜਾਏਗੀ ਨਾ, ਤੇ ਅੰਮੀ ਅੰਮਾ ਵੇਖਦੇ ਰਹਿ ਜਾਣਗੇ, ਕਿੰਨਾ ਮਜ਼ਾ ਆਏਗਾ।